Assalamu alaikum, my name is Fakhar Hashim, I am on the YouTube channel Daily Vlog with Musa. This is Musa Khan, the English channel. Today I am on the Qabristan, Fatiha Khan. They all are going to be here. अच्छा जी फाइनली असा पहुंच गए हैं कब्रिस्तान फातिहा खाने वास्ते चले अभी आ जाओ इधर इधर आ जाओ सारे हम पहले ऐसा वैसू आप दी दादो दी कब्र दे उठा वन के फातिहा खानी करेसू ते वाली मूसे दी दादी दी कब्र दे वैसू गर्मी इतके बहुत ज्यादा थे इकरे तकरीबन आवज दे पेन और थोक पता है पंजाब दी गर्मी कितनी ज्यादा होंदी है ਸਾਰਾ ਜਿਹੜਾ ਕਬਰਿਸਤਾਨ ਇਹ ਤਕਰੀਬਨ ਹੈ ਰੈਗਿਸਤਾਨ ਦੇ ਵਿੱਚ ਇਰਾਦਾ ਦਾ ਹੈ ਸਾਰਾ ਕਿ ਅਸਾਂ ਸਵੇਰ ਸਵੇਰ ਟਾਈਮ ਨਾ ਲਾਉਂ ਲੇਕਿਨ ਕਰੇਂਦੇ ਕਰੇਂਦੇ ਸਾ ਕੁਝ ਨਾ ਟਾਈਮ ਸੀ 10 ਵਜ ਗਿਆ ਅੱਲਾ ਸੀ ਸਾਡੀ ਦਾਦੀ ਕੋ ਜੰਨਤ ਜਹਾ ਦੇਵੇ ਮੂਸਾ ਖਾਨ ਕੋ ਪਤਾ ਕਹਿ ਨਹੀਂ ਅਸਾਂ ਆਏ ਕਿੱਥੇ ਵੱਦੇ ਆ ਉਹ ਮੇਰੇ ਖਿਆਲ ਹੈ ਪਹਿਲੀ ਦਫਾ ਆਇਆ ਉਹਦਾ ਕਬਰਿਸਤਾਨ ਆਪਦੇ ਹੋਸ਼ ਹਵਾਸ ਤੇ ਉਹ ਕੋ ਪਤਾ ਕਹਿ ਨਹੀਂ ਜਿਹੜੇ ਨੇ ਮਤਲਬ ਕੀ ਚੀਜ਼ ਨੂੰ ਦੇਖੋ ਨਾ ਉਹ ਕਰੇਂਦਾ ਆ ਮੂਸਾ ਇਧਰ ਆ ਜਾਓ ਮੂਸਾ ਇਧਰ ਆ ਜਾਓ ਆ ਜਾਓ ਆ ਜਾਓ ਆ ਜਾਓ ਭਾਕਿਆ ਇਹ ਸਾਰੀ ਡੈਡੀ ਅੰਮੀ ਦੀ ਕਬਰ ਹੈ ਮਾਸ਼ਾਅੱਲਾ ਇਹ ਪਤਾ ਨਹੀਂ ਫੂਲ ਅਬੂ ਲਾ ਗਏ ਚਾਚੂ ਕਾਸਮ ਲਾ ਗਿਆ ਮਾਸ਼ਾਅੱਲਾ मूसा दुआ मांगो ऐसे खड़े हो ऐसे दुआ मांगो ऐसे दुआ अल्लाह से जन्नत दर्जात बुलंद करे दुआ मांगो सारे बड़े अबू दे ऐसे दुआ मांगो ऐसे दुआ चलो चलो ये क्या है मूसा खान फ्लावर है ये फ्लावर है उन्हें हगी कर दो अम्मी को हगी कर दो पास कर दो अम्मी को पास
ਇਹ ਸਾਰਾ ਕੁਰਾਨ ਮਹਿਲ ਹੈ। ਅਸਾਂ ਮੁਸਤਫੀਜ਼ ਦੀ ਦਾਦਾ ਅਬੂ ਦੀ ਕਬਰ ਤੇ ਆ ਗਏ ਹਾਂ। ਮੁਸਤਫੀਜ਼ ਮਾਨੇ ਮੂਸਾ। ਅੱਲਾਹ ਸੀ ਇਹਨਾਂ ਦੇ ਦਰਜਾਤ ਬੁਲੰਦ ਕਰੇ, ਇਹਨਾਂ ਨੂੰ ਜੰਨਤ ਜਗ੍ਹਾ ਦੇਵੇ, ਇਹਨਾਂ ਦੇ ਕਬੀਰਾ ਸਗੀਰਾ ਗੁਨਾਹ ਮਾਫ਼ ਕਰੇ। ਕੁਰਾਨ ਮਾਲ ਬਣਾਇਆ ਗਿਆ, ਮਤਲਬ ਕੋਈ ਜ਼ਈਫ ਕੁਰਾਨ ਪਾਕ ਹੋਵੇ ਜਾਂ ਕੋਈ ਉਸ ਵਿੱਚ ਚੀਜ਼ ਹੋਵੇ ਤਾਂ ਉਹ ਮਤਲਬ ਇੱਥੇ ਕਿੰਨਾ ਰੱਖ ਸਕਦੇ ਨੇ? ਛੱਤ ਦੇ ਬੰਦੇ ਆ ਕੇ ਰੱਖ ਹੋਏ ਨੇ, ਕੁਛ ਬੰਦਿਆਂ ਦੇ ਹੱਥ ਕੋਲ ਚਾਬੀ ਵਗੈਰਾ ਹੈ, ਵਾਲੋ ਆਦੇ ਵਿੱਚ ਖੱਤੇ ਨੇ। ਇਹ ਦੇਖੋ ਤੁਹਾਕੂ ਨਜ਼ਰ ਆਉਂਦਾ ਪਿਆ ਸੀ, ਇੱਥੇ ਪਹਿਲੇ ਵੀ ਕੋਈ ਕੁਰਾਨ ਪਾਕ ਦੇ ਬੋਰੀਆਂ 'ਚ ਖੱਤੇ ਪੈਣ। ਇਹ ਮੂਸੇ ਦੀ ਵੱਡੀ ਅੰਮੀ ਦੀ ਕਬਰ ਹੈ। ਮੁਸਤਫੀਜ਼ ਹੱਗੀ ਅੰਮੀ ਹੱਗੀ ਕਰ ਦੋ, ਨਹੀਂ ਕਰ ਦੋ। ਜ਼ਮੀਨ ਖਾ ਗਈ ਇਨਸਾਂ ਕੈਸੇ ਕੈਸੇ। ਇਹ ਮੁਸਤਫੀਜ਼ ਦੀ ਦਾਦੀ ਅੰਮਾ ਦੀ ਕਬਰ ਹੈ, ਅੱਲਾਹ ਸੀ ਇਹਨਾਂ ਨੂੰ ਜੰਨਤ ਜਗ੍ਹਾ ਦੇਵੇ। ਦੇ ਨਾਲ ਦਾਦਾ ਅਬੂ ਦੀ ਵੀ ਨਾਲ ਕਬਰ ਹੈ। ਇਹ ਤਾਂ ਇਨਸਾਨ ਦੀ ਹਕੀਕਤ ਹੈ, ਕੁੱਲੂ ਨਫਸ ਜ਼ਾਇਕਾ ਤੁਲ ਮੌਤ, ਇਨਸਾਨ ਹਰ ਇਨਸਾਨ ਮੌਤ ਦਾ ਜ਼ਾਇਕਾ ਚੱਖਣਾ ਹੈ। ਬਾਰਾ ਆਪਾਂ ਗਾਫਿਲ ਵਧੇ ਹੈ, ਮੌਤ ਕਿਤੇ ਕੁਝ ਕੈਂਚੇ ਕਰਦੇ ਉਹਦੇ। ਅੱਲਾਹ ਸੀ ਤਾਂ ਤਮਾਮ ਜੇ ਫੌਤ ਠੀਕ ਹੈ ਉਹਨਾਂ ਕੋ ਜੰਨਤ ਜਗ੍ਹਾ ਦੇਵੇ, ਉਹਨਾਂ ਦੇ ਦਰਜਾਤ ਬੁਲੰਦ ਕਰੇ, ਉਹਨਾਂ ਦੀ ਕਬਰ ਸਕੂਨ ਦਾ ਗਹਿਵਾਰਾ ਬਣਾ ਦੇਵੇ। ਸਭ ਕੋਈ ਇਜਾਜ਼ਤ ਦਿਓ, ਅਸਾਂ ਹੁਣ ਘਰ ਬਹਿੰਦੇ ਪਏ। ਅੱਲਾਹ ਹਾਫਿਜ਼।